एवरीवन सत श्री अकाल जी सारिਆਂ ਨੂੰ ਵੈਲਕਮ ਟੂ ਆਵਰ ਚੈਨਲ। ਸ਼ਾਮ ਦਾ ਟਾਈਮ ਹੈ ਜੀ, ਤਕਰੀਬਨ 5 ਵੱਜ ਚੁੱਕੇ ਹੈ ਤੇ ਕੱਲ ਤੋਂ ਲੈ ਕੇ ਆਪਾਂ ਵੇਟ ਕਰ ਰਹੇ ਹਾਂ ਰੇਨ ਦੀ। ਰੇਨ ਬਿਲਕੁਲ ਨਹੀਂ ਹੋਈ ਤੇ ਗਰਮੀ ਕੱਲ ਜਿੰਨੀ ਹੀ ਹੈ ਉਨਾ ਹੀ ਟੈਂਪਰੇਚਰ ਹੈ ਤੇ ਪਸੀਨਾ ਜਿਹੜਾ ਹੈ ਬਾਹਰ ਨਿਕਲਦਿਆਂ ਸਾਰ ਹੀ ਬਹੁਤ ਜ਼ਿਆਦਾ ਆਉਂਦਾ। ਬਟ ਜਿਹੜੇ ਘਰ ਦੇ ਕੰਮ ਕਰ ਉਹ ਤਾਂ ਕਰਨੇ ਹੀ ਪੈਂਦੇ ਆ। ਤੇ ਅੱਜ ਜਿਹੜੀ ਉਹ ਆਪਣੀ ਵਹੀਕਲ ਦੇ ਨਾਲ ਸੈਕਿੰਡ ਵੀਡੀਓ, ਨਾਲੇ ਮੈਂ ਸੋਚਿਆ ਕਿ ਆਪਣੇ ਕੰਮ ਕਰ ਆਉਣੀ ਆ, ਨਾਲੇ ਵੀਡੀਓ ਜਿਹੜੀ ਉਹ ਸ਼ੂਟ ਕਰ ਲੈਂਦੇ ਆ ਤੁਹਾਡੇ ਲਈ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਡਿਲੇ ਹੋ ਚੁੱਕਿਆ। ਚਲੋ ਆਪਾਂ ਗੱਡੀ ਸਟਾਰਟ ਕਰਦੇ ਹਾਂ, ਜ਼ਿਆਦੀਆਂ ਗੱਲਾਂ ਨਹੀਂ ਕਰਦੇ ਤੇ ਚੱਲਦੇ ਹਾਂ ਤੇ ਤੁਹਾਡੇ ਨਾਲ ਜਿਹੜੀ ਇਹ ਵੀਡੀਓ ਸ਼ੇਅਰ ਕਰਦੇ ਹਾਂ। ਸਾਰੇ ਪੰਜਾਬ 'ਚ ਤਕਰੀਬਨ ਬਾਰਿਸ਼ ਹੋ ਗਈ ਹੈ, ਬਟ ਆਪਣੇ ਇੱਥੇ ਨਾ ਤਾਂ ਮੀਂਹ ਆਇਆ ਤੇ ਨਾ ਹੀ ਕੋਈ ਹਵਾ ਆਈ ਹੈ। ਸੋ ਹਿਊਮਿਡਿਟੀ ਬਹੁਤ ਜ਼ਿਆਦਾ ਹੈ, ਉੱਪਰੋਂ ਸਗੋਂ ਫਲੱਡ ਦੀ ਵਾਰਨਿੰਗ ਜਿਹੜੀ ਉਹ ਵੱਖਰੀ ਆਈ ਹੋਈ ਹੈ ਕਿ ਫਲੱਡ ਆ ਸਕਦੇ ਆ। ਸੋ ਹੋਪ ਕਰਦੇ ਆ ਕਿ ਪ੍ਰਮਾਤਮਾ ਸਭ ਕੁਝ ਸਹੀ ਹੀ ਰੱਖੇ ਤੇ ਚਲੋ ਇੱਕ ਅੱਧੇ ਦਿਨ 'ਚ ਮੌਸਮ ਸਹੀ ਹੋ ਜਾਏਗਾ, ਹੋਪ ਕਰਦੇ ਆ। ਵੈਸੇ ਵੀ ਸਾਵਣ ਦਾ ਮੰਥ ਚੱਲਿਆ ਤੇ ਸਾਵਣ 'ਚ ਬਾਰਿਸ਼ ਜਿਹੜੀ ਹੈ ਉਹ ਜ਼ਰੂਰ ਆਉਂਦੀ ਹੈ, 2-3 ਦਿਨ ਡਿਲੇ 'ਚ ਆ ਜਾਏਗੀ, ਆ ਜ਼ਰੂਰ ਜਾਏਗੀ। ਤੇ ਆਪਾਂ ਜ਼ਿਆਦੀਆਂ ਗੱਲਾਂ ਨਹੀਂ ਕਰਦੇ ਤੇ ਚੱਲਦੇ ਆਂ। ਗੱਡੀ ਜਿਹੜੀ ਉਹ ਇਸ ਟਾਈਮ ਆਪਣੀ ਨਿਊਟਰਲ ਤੇ ਖੜੀ ਹੈ ਤੇ ਸਟਾਰਟ ਕਰਦੇ ਆਂ ਤੇ ਚੱਲਦੇ ਆਂ। ਲਓ ਜੀ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਤੇ ਇੱਕ ਜਿਹੜੀ ਹੈ ਗੱਡੀ ਉਹ ਆਪਣੀ ਸਟਾਰਟ ਨਹੀਂ ਹੋ ਰਹੀ। ਪਸੀਨੋ ਪਸੀਨੀ ਹੋਏ ਪਏ ਆ, ਚੈੱਕ ਕਰਨੀ ਪਏਗੀ ਵੀ ਕੀ ਦਿੱਕਤ ਆਉਂਦੀ ਹੈ ਇਹਨੂੰ। ਨਾ ਇਹ ਠੰਡ 'ਚ ਸਟਾਰਟ ਹੁੰਦੀ ਨਾ ਇਹ ਗਰਮੀ। ਚਲੋ ਹੁਣ ਆਪਾਂ ਚੈੱਕ ਕਰਦੇ ਆ ਇੰਜਨ ਕਿ ਕੀ ਦਿੱਕਤ ਆਈ ਹੈ। ਆਪਣੀ ਗੱਡੀ ਦੇ ਵਿੱਚ ਪਾਣੀ ਆਪਾਂ ਚੈੱਕ ਕਰ ਲਿਆ ਪੂਰਾ ਹੈ ਤੇ ਤਾਰਾਂ ਤੂਰਾਂ ਵੀ ਲਾ ਕੇ ਵੇਖ ਲਈਆਂ। ਬਾਕੀ ਜਿਹੜੀ ਤੁਸੀਂ ਇੰਜਨ ਦੀ ਹਾਲਤ ਦੇਖ ਰਹੇ ਹੋ ਇਸ ਕਰਕੇ ਗੰਦੀ ਹੈ ਕਿਉਂਕਿ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਗਏ ਸੀ। ਰਸਤੇ ਦੇ ਵਿੱਚ ਅੰਬਾਲੇ ਕੋਲੇ ਰਸਤਾ ਜਿਹੜਾ ਸੀ ਉਹ ਬਹੁਤ ਖਰਾਬ ਸੀ ਕਿਉਂਕਿ ਉੱਪਰ ਦੀ ਹੋ ਕੇ ਜਾਣਾ ਪੈਂਦਾ ਸੀ। ਮੇਨ ਰੋਡ ਜਿਹੜੀ ਬਲੌਕ ਸੀ ਤੇ ਉਹ ਰਸਤਾ ਇੰਨਾ ਜ਼ਿਆਦਾ ਗੰਦਾ ਸੀ ਕਿ ਪੁੱਛੋ ਨਾ। ਇਸ ਕਰਕੇ ਉਹ ਸਾਰਾ ਮਿੱਟੀ ਘੱਟਾ ਜਿਹੜਾ ਉਹ ਇੰਜਨ ਦੇ ਉੱਪਰ ਪੈ ਗਿਆ, ਇਹਨੂੰ ਵਾਸ਼ ਕਰਾਉਣਾ ਪਏਗਾ। ਤੇ ਆ ਪਤਾ ਨੀ ਕੀ ਤੇਲ ਜਿਹਾ ਡੁੱਲਾ, ਇਹਦਾ ਮੈਨੂੰ ਪਤਾ ਨੀ, ਸ਼ਾਇਦ ਬ੍ਰੇਕ ਆਇਲ ਹੈ ਕੀ ਹੈ। ਤੇ ਚਲੋ ਹੁਣ ਆਪਾਂ ਸਟਾਰਟ ਕਰਕੇ ਵੇਖਦੇ ਹਾਂ। ਇੱਕ ਵਾਰੀ ਆਪਾਂ ਥੋੜਾ ਬਹੁਤਾ ਟੱਚ ਅਪ ਇਹਨੂੰ ਕਰਤਾ ਹੋਇਆ, ਸਟਾਰਟ ਕਰਕੇ ਦੇਖਦੇ ਹਾਂ ਸਟਾਰਟ ਹੁੰਦੀ ਹੈ ਜਾਂ ਕਿੱਦਾਂ, ਕੀ ਪ੍ਰੋਸੈਸ ਹੈ। ਚਲੋ ਹੁਣ ਆਪਾਂ ਦੇਖ ਲਿਆ, ਇੰਜਨ ਵਗੈਰਾ ਚੈੱਕ ਕਰ ਲਿਆ ਤੇ ਹੁਣ ਸਟਾਰਟ ਕਰਕੇ ਦੇਖਦੇ ਹਾਂ, ਸ਼ਾਇਦ ਸਟਾਰਟ ਹੋ ਜਾਏ। ਬਟ ਗਰਮੀ ਇੰਨੀ ਜ਼ਿਆਦਾ ਕਿ ਪੁੱਛੋ ਨਾ। ਲਓ ਜੀ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਤੇ ਇੱਕ ਜਿਹੜੀ ਹੈ ਗੱਡੀ ਉਹ ਆਪਣੀ ਸਟਾਰਟ ਨਹੀਂ ਹੋ ਰਹੀ। ਪਸੀਨੋ ਪਸੀਨੀ ਹੋਏ ਪਏ ਆ, ਚੈੱਕ ਕਰਨੀ ਪਏਗੀ ਵੀ ਕੀ ਦਿੱਕਤ ਆਉਂਦੀ ਹੈ ਇਹਨੂੰ। ਨਾ ਇਹ ਠੰਡ 'ਚ ਸਟਾਰਟ ਹੁੰਦੀ ਨਾ ਇਹ ਗਰਮੀ 'ਚ।
ਲੋ ਜੀ ਫਾਈਨਲੀ ਜਿਹੜੀ ਗੱਡੀ ਆਪਣੀ ਸਟਾਰਟ ਹੋ ਗਈ ਹੈ। ਲੋ ਜੀ ਗੱਡੀ ਜਿਹੜੀ ਉਹ ਫਾਈਨਲੀ ਆਪਣੀ ਸਟਾਰਟ ਹੋ ਚੁੱਕੀ ਹੈ। 2-3 ਵਾਰੀ ਆਪਾਂ ਨੂੰ ਇਹਨੂੰ ਜਿਹੜਾ ਦੇਖਣਾ ਪਿਆ ਹੈ, ਉਸ ਤੋਂ ਬਾਅਦ ਇਹ ਸਟਾਰਟ ਹੋ ਗਈ ਹੈ। ਇਹਦੀ ਇਲੈਕਟ੍ਰੀਕਲ ਪ੍ਰੋਬਲਮ ਹੈ, ਜਿਸ ਕਰਕੇ ਸਟਾਰਟ ਨਹੀਂ ਹੁੰਦੀ। ਤਾਰਾਂ ਤੁਰਾਂ ਹਿਲਾਇਆ ਜਿਹੜੀ ਇਹ ਸਟਾਰਟ ਹੋ ਜਾਂਦੀ ਹੈ। ਹੁਣ ਆਪਾਂ ਬੋਨਟ ਕਰਦੇ ਹਾਂ ਬੰਦ ਤੇ ਚੱਲਦੇ ਹਾਂ। ਪਿੱਛੇ ਚਿੜੀਆਂ ਨੇ ਵੀ ਜਿਹੜਾ ਉਹ ਕਾਫੀ ਸ਼ੋਰ ਮਚਾਇਆ ਹੋਇਆ। ਗੱਡੀ ਜਿਹੜੀ ਉਹ ਆਪਣੀ ਫਾਈਨਲੀ ਸਟਾਰਟ ਹੋ ਗਈ ਹੋਈ ਹੈ। ਤਾਂ ਪਹਿਲਾਂ ਕ੍ਰੈਂਕਿੰਗ ਜਿਹੜੀ ਕਰਦੀ ਸੀ, 2-3 ਵਾਰੀ ਇਹਨੇ ਕ੍ਰੈਂਕ ਕੀਤਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਚੈੱਕ ਕੀਤਾ ਤੇ ਇਹਦੇ ਵਿੱਚੋਂ ਇਲੈਕਟ੍ਰੋਨਿਕ ਪ੍ਰੋਬਲਮ ਨਿਕਲੀ। ਕੋਈ ਵਾਇਰ ਵਗੈਰਾ ਦੀ ਪ੍ਰੋਬਲਮ ਸੀਗੀ, ਜਿਹਦੇ ਕਰਕੇ ਇਹ ਸਟਾਰਟ ਨਹੀਂ ਸੀ ਹੁੰਦੀ। ਤੇ ਹੁਣ ਫਾਈਨਲੀ ਜਿਹੜੀ ਹੈ ਸਟਾਰਟ ਹੋ ਗਈ ਹੈ। ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਮੈਂ ਥੋੜਾ ਦੇਖੋ ਪਸੀਨੋ ਪਸੀਨੀ ਹੋ ਗਈ ਹਾਂ। ਥੋੜਾ ਫੇਸ ਵਾਸ਼ ਕਰਦੀ ਹਾਂ ਪਾਣੀ ਵਗੈਰਾ ਪੀ ਕੇ। ਉਸ ਤੋਂ ਬਾਅਦ ਮੈਂ ਆਪਣਾ ਕੰਮ ਕਰਕੇ ਆਉਣੀ ਆ। ਤੇ ਇਹ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਇੱਥੋਂ ਤੱਕ ਹੀ ਕ੍ਰੈਂਕਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਹੋ ਗਈ। ਵੈਸੇ ਟਰੈਵਲਿੰਗ ਦੀ ਕਰਨੀ ਸੀ, ਬਟ ਲਾਸਟ ਵੀਡੀਓ ਨੂੰ ਤੁਸੀਂ ਕਾਫੀ ਜ਼ਿਆਦਾ ਲਾਈਕ ਕੀਤਾ। ਥੈਂਕ ਯੂ ਸੋ ਮਚ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਐਂਡ ਇਨ ਫਿਊਚਰ ਤੁਸੀਂ ਕਿਦਾਂ ਦੀ ਵੀਡੀਓਜ਼ ਦੇਖਣਾ ਚਾਹੁੰਦੇ ਹੋ ਕਮੈਂਟ 'ਚ ਜਰੂਰ ਦੱਸਿਓ। ਕਿਹੜੇ ਵਹੀਕਲ ਨਾਲ ਦੇਖਣਾ ਚਾਹੁੰਦੇ ਹੋ ਉਹ ਵੀ ਕਮੈਂਟ 'ਚ ਜਰੂਰ ਦੱਸਿਓ। ਐਪਰੀਸ਼ੀਏਸ਼ਨਸ ਕਮੈਂਟ ਦੇ ਵਿੱਚ ਜਰੂਰ ਦਿਆ ਕਰੋ। ਥੈਂਕ ਯੂ ਸੋ ਮਚ ਫॉर ਵਾਚਿੰਗ। ਸੀ ਯੂ ਨੈਕਸਟ ਵੀਡੀਓ। ਬਾਏ ਬਾਏ।